ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਸਰਬੱਤ ਸੰਗਤ ਪੜ੍ਹਨੀ ਹੈ ਜੋ ਆਪ ਜੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਦੀ ਹਾਜ਼ਰੀ ਭਰੀ ਹੈ। ਆਪ ਜੀ ਨੇ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ। ਆਪ ਸਰਬੱਤ ਸੰਗਤਾਂ ਨੇ ਪੰਜਾਂ ਬਾਣੀਆਂ ਦੇ ਨਿਤਨੇਮ ਸਰਵਨ ਕੀਤੇ। ਹੁਣ ਸਤਸੰਗ ਜੀ ਫੋਰ ਫਿਊ ਮਿੰਟਸ we're going to cover some of the concepts from the Amrit Veli wala Hukmnama jo Guru Sahib ji ne bakhsha si, so some of the highlights from the Amrit Veli Hukmnama. Before Das begins this vichar, just wanted to speak for a couple minutes about the panch baniyan. So Amrit Veli vikhe Guru Sikh nu hukm hai panch baniyan da nitneem karna. Aap ji ne hun sangat roop vich ਆਪ ਜੀ ਨੇ ਬਾਣੀਆਂ ਪੜ੍ਹੀਆਂ। ਸ੍ਰੀ ਜਪਜੀ ਸਾਹਿਬ, ਸ੍ਰੀ ਜਾਪ ਸਾਹਿਬ, ਤੁਵੇ ਪ੍ਰਸਾਦ ਸਵਈਏ ਚੌਪਈ ਸਾਹਿਬ ਅਤੇ ਸ੍ਰੀ ਅਨੰਦ ਸਾਹਿਬ ਜੀ ਦੇ ਪਾਠ ਆਪ ਜੀ ਨੇ ਸਰਵਣ ਕੀਤੇ। ਦੀਸ ਪੰਜ ਬਾਣੀਆਂ, ਦ ਪਾਵਰ ਆਫ ਦੀਸ ਪੰਜ ਬਾਣੀਆਂ ਸਾਧ ਸੰਗਤ ਜੀ, ਇਟਸ ਬਿਯੋਂਡ ਆਰ ਅੰਡਰਸਟੈਂਡਿੰਗ। ਆਈ ਜਸਟ ਵਾਂਟਡ ਟੂ ਹਾਈਲਾਈਟ ਵਨ ਥਿੰਗ ਬਿਫੋਰ ਵੀ ਬਿਗਿਨ ਦ ਹੁਕਮਨਾਮਾ ਵਿਚਾਰ। So these five baniyan, satsang ji remember, eh oh baniyan han jo five pyare amrit tayar karan vele padde han. So if you get a sarblo bata, you put water, pani in it. Je pani sarblo bate de vich pa deo, oh kalla pani hai. Par je satguru ji diyan five baniyan da nitneem jadon five pyare karde han, oh pani amrit ban janda hai. ਅਤੇ ਜਦੋਂ ਅਸੀਂ ਛੱਕਦੇ ਹਾਂ ਸਾਧ ਸੰਗਤ ਜੀ, ਇੰਨੀ ਸ਼ਕਤੀ ਉਸ ਅੰਮ੍ਰਿਤ ਵਿੱਚ ਹੁੰਦੀ ਹੈ, ਸਾਨੂੰ ਨਵਾਂ ਜਨਮ ਪ੍ਰਾਪਤ ਹੋ ਜਾਂਦਾ ਹੈ। ਯੂ ਹੈਵ ਅ ਨਿਊ ਜਨਮ। ਪਿਛਲੇ ਔਗਣ ਬਖਸ਼ ਲੈ ਪ੍ਰਭ ਆਗੇ ਮਾਰਗ ਪਾਵੈ। ਸਤਿਗੁਰੂ ਜੀ ਸੈਜ਼ ਆਲ ਆਫ ਯੂਰ ਪਿਛਲੇ ਔਗਣ, ਆਲ ਆਫ ਯੂਰ ਗਲਤੀਆਂ ਪਾਪ ਐਂਡ ਯੂਰ ਪਿਛਲੇ ਜਨਮ, ਨਾਟ ਈਵਨ ਦਿਸ ਜਨਮ, ਗੁਰੂ ਮਹਾਰਾਜ ਰੇਸਿਸ ਦੈਮ ਐਂਡ ਗਿਵਜ਼ ਯੂ ਅ ਨਿਊ ਜਨਮ ਐਂਡ ਬਲੈਸਿਸ ਯੂ ਵਿਦ ਅ ਖਾਲਸਾ ਜੀਵਨ। So these panch baniyan, they're very, very powerful. In Japji Sahib, Guru Maharaj gives us the siddhant of Brahm Gyan. Brahm Gyan is filled in Sri Japji Sahib, the knowledge of Vaheguru, Brahm the Gyan. And then in Jap Sahib, after you've understood and achieved Brahm the Gyan, the knowledge of Vaheguru, you want to praise Vaheguru. Fir Brahm the Gyan to bahad, ਪਰਮਾਤਮਾ ਦੀ ਉਸਤਤ ਕਰਨੀ ਜ਼ਰੂਰੀ ਹੈ। ਸੋ ਜਾਪ ਸਾਹਿਬ ਨਿਰੋਲ ਵਡਿਆਈ ਉਸਤਤ ਪਰਮਾਤਮਾ ਦੀ ਵਡਿਆਈ ਹੈ, ਪਰਮਾਤਮਾ ਦੇ ਗੁਣ ਗਾਏ ਹਨ। ਐਂਡ ਆਫਟਰ ਯੂ ਪ੍ਰੇਜ਼ਡ ਵਾਹਿਗੁਰੂ, ਯੂ ਵਾਂਟ ਟੂ ਮੀਟ ਵਾਹਿਗੁਰੂ। ਸੋ ਇਨ ਤਵੈ ਪ੍ਰਸਾਦ ਸਵਈਏ, ਗੁਰੂ ਮਹਾਰਾਜ ਅਬੈਂਡਨਸ ਫਾਲਸ ਰਿਚੁਅਲਸ ਐਂਡ ਯੂ ਗੈਟ ਵੈਰਾਗ ਇਨਸਾਈਡ ਆਫ ਯੂ। ਸਵਈਏ ਵਿੱਚ ਗੁਰੂ ਮਹਾਰਾਜ ਪਖੰਡ ਦਾ ਖੰਡਨ ਕਰਦੇ ਹਨ ਅਤੇ ਵੈਰਾਗ ਪੈਦਾ ਹੁੰਦਾ ਹੈ ਗੁਰਸਿੱਖ ਵਿੱਚ। And then you do Chaupai Sahib. And in Chaupai Sahib, you ask Guru Maharaj, I can only connect with you if you put your hand above my head. Hamri karo hath der achha, pooran hoye chit ki achha. So you seek Guru Maharaj's protection. Te jado Guru Maharaj kirpa karde han, rakhya sanu bakhshde han, it's only a matter of time until we are in pure anand, which is for mukti and obviously bliss. So Anand Sahib vich Guru Maharaj mukti da siddhant, anand da siddhant sanu bakhde han. So jadon Guru ka Sikh Amrit vele uth ke Guru Maharaj tars karde han te sanu uthalde han Amrit vele, je asi is panch baniyan da paath karde han, the same feeling, jo ohi mahol jo aap ji de amrit sanchar vich hoya si, aap ji nu prapt hoya si, oh roz nit aap ji oh anand maan sakde han. That same feeling you had during your Amrit Sanchar, when you took Amrit, the feeling you never forgot, you can experience that every single day. Because even your body, what is it primarily made of? Pani. And when you put panch baniyan in pani, it becomes Amrit. So remember that. Guru Maharaj has given us such a beautiful concept. That's just a small attempt at understanding a very small portion of it. Baki Guru Sahib ji jaande han kinni mahaan unna di pani hai.
ਸੋ ਫਰੋਮ ਅੰਮ੍ਰਿਤ ਵੇਲਾ ਗੁਰੂ ਮਹਾਰਾਜ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ ਸਾਨੂੰ ਹੁਕਮਨਾਮਾ ਬਖਸ਼ਿਆ ਸੀ, ਕੁਛ ਵਿਚਾਰ ਕੁਛ ਸਿਧਾਂਤ ਆਪ ਜੀ ਨਾਲ ਦਾਸ ਸਰਵਣ ਕਰੇਗਾ। ਸ਼ੁਰੂਆਤ ਵਿੱਚ ਆਪ ਜੀ ਕਿਰਪਾ ਕਰੋ, ਸਾਧ ਸੰਗਤ ਜੀ ਆਪਣੇ ਸੀਸ ਬਖਸ਼ੋ, ਜੋ ਵੀ ਵਿਚਾਰ ਗੁਰੂ ਮਹਾਰਾਜ ਦੇ ਸਿਧਾਂਤ ਸਿੱਖੀ ਬਾਰੇ ਕੀਤੇ ਜਾਣ ਉਹ ਗੁਰਮਤਿ ਅਨੁਸਾਰ ਹੋਣ, ਨਾ ਕਰਕੇ ਦਾਸ ਆਪਣੀ ਮਨਮਤ ਖਿਲਾਰੇ। ਆਪ ਜੀ ਕਿਰਪਾ ਕਰੋ, ਆਪਣੇ ਸੀਸ ਬਖਸ਼ੋ। ਅਸੀਸ ਬਖਸ਼ਣ ਵੇਲੇ ਆਪ ਜੀ ਦਾ ਧਿਆਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ 'ਚ ਹੋਵੇ ਅਤੇ ਦਾਸ ਨੂੰ ਸੀਸ ਬਖਸ਼ੋ ਅਤੇ ਫਿਰ ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਤੀਸਰੇ ਪਾਤਸ਼ਾਹ ਜੀ ਸਤਿਗੁਰੂ ਅਮਰਦਾਸ ਜੀ ਮਹਾਰਾਜ, ਦੀ ਟਾਕ ਅਬਾਊਟ ਉਸਤਤ ਐਂਡ ਨਿੰਦਿਆ ਵਿਦ ਪੀਪਲ। ਉਸਤਤ ਇਜ਼ ਪ੍ਰੇਜ਼, ਵੈਨ ਯੂ ਟਾਕ ਅਬਾਊਟ ਅਦਰ ਪੀਪਲ ਇਨ ਅ ਵੈਰੀ ਪੋਜ਼ਿਟਿਵ ਵੇ ਯੂ ਕੀਪ ਪ੍ਰੇਜ਼ਿੰਗ ਦੈਮ, ਐਂਡ ਨਿੰਦਿਆ ਇਜ਼ ਟਾਕਿੰਗ ਸਲੈਂਡਰ, ਨੈਗੇਟਿਵ ਥਿੰਗਸ ਅਬਾਊਟ ਪੀਪਲ ਐਂਡ ਸਪਰੈਡਿੰਗ ਲਾਈਜ਼ ਅਬਾਊਟ ਪੀਪਲ। ਗੁਰੂ ਮਹਾਰਾਜ ਦੱਸਦੇ ਹਨ ਦੋਨੇ ਮਾੜੇ ਹਨ, ਉਸਤਤ ਵੀ ਨਿੰਦਿਆ ਵੀ। ਸੰਸਾਰ ਦੇ ਲੋਕਾਂ ਦੀ ਉਸਤਤ ਨਿੰਦਿਆ ਕਰਕੇ ਸਾਨੂੰ ਕੁਛ ਪ੍ਰਾਪਤ ਨਹੀਂ ਹੋਣਾ, ਸਗੋਂ ਨੁਕਸਾਨ ਹੀ ਹੋ ਜਾਵੇਗਾ। ਮਾੜੇ ਕਰਮ ਪ੍ਰਾਪਤ ਕਰ ਸਕਦੇ ਹਾਂ। ਅਤੇ ਗੁਰੂ ਮਹਾਰਾਜ ਸਾਨੂੰ ਦੱਸਦੇ ਹਨ ਅਸੀਂ ਉਸ ਅਕਾਲ ਪੁਰਖ ਦਾ ਧਿਆਨ ਧਰੀਏ, ਉਹਨਾਂ ਦਾ ਚਿੰਤਨ ਕਰੀਏ ਜੋ ਸਦਾ ਹੀ ਹੁਣ ਹਨ, ਸਦਾ ਹੀ ਰਹਿਣਗੇ। ਆਦਿ ਸੱਚ, ਜੁਗਾਦ ਸੱਚ, ਹੈ ਪੀ ਸੱਚ, ਨਾਨਕ ਹੋਸੀ ਪੀ ਸੱਚ। ਯੂ ਨੋ 300 ਈਅਰਸ ਅਗੋ ਸੰਗਤ ਆਉਂਦੀ ਸੀਗੀ, 300 ਸਾਲ ਪਹਿਲਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੀ ਸੀ। ਅਤੇ 300 ਸਾਲ ਪਹਿਲਾਂ ਕਈ ਰਾਜੇ ਵੀ ਹੁੰਦੇ ਸੀਗੇ ਅਤੇ ਉੱਥੇ ਉਹਨਾਂ ਦੇ ਲੋਕ ਵੀ ਉਹਨਾਂ ਨੂੰ ਮੱਥਾ ਟੇਕਦੇ ਸੀਗੇ। ਨਾਓ ਇਟਸ 2017, ਸੰਨ 2017 ਹੈ ਹੁਣ, ਅਤੇ ਹੁਣ ਵੀ ਸੰਗਤਾਂ ਆ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਨਮਸਕਾਰ ਕਰਦੀਆਂ। ਸੰਗਤ ਸਟਿਲ ਕਮਸ ਇਨ 2017 ਟੂ ਬਾਓਜ਼ ਡਾਊਨ ਬਿਫੋਰ ਗੁਰੂ ਗ੍ਰੰਥ ਸਾਹਿਬ ਜੀ। ਪਰ ਉਹ ਜਿਹੜੇ ਰਾਜੇ ਸੀਗੇ ਪੁਰਾਣੇ ਸਮੇਂ ਵਿੱਚ, ਉਹ ਸਾਰੇ ਕਿੱਥੇ ਗਏ? ਉਹਨਾਂ ਦਾ ਰਾਜ ਭਾਗ ਸਾਰਾ ਕਿੱਥੇ ਗਿਆ? ਵਟ ਹੈਪਨ ਟੂ ਦੇਅਰ ਕਿੰਗਡਮ? ਵਟ ਹੈਪਨ ਟੂ ਦੋਜ਼ ਪੀਪਲ? ਦੇ ਗੋਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਵਾਹਿਗੁਰੂ ਦਾ ਸਰੂਪ ਹਨ। ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਤਿਸ ਜੇਵੜ ਅਵਰ ਨ ਕੋਏ। ਦਿਸ ਇਜ਼ ਵਾਹਿਗੁਰੂ ਜੀ, ਵੀ ਕੈਨ ਕਨੈਕਟ ਵਿਦ ਵਾਹਿਗੁਰੂ ਜੀ। ਆਪਾਂ ਕੱਲ੍ਹ ਵਿਚਾਰ ਕੀਤੀ ਸੀ ਗੁਰਬਰ ਅਕਾਲ ਗੁਰੂ ਮਹਾਰਾਜ ਕਹਿੰਦੇ ਹਨ। ਬਰ ਦਾ ਅਰਥ ਕੀਤਾ ਜਾਂਦਾ ਹੈ ਬਰਾਬਰ, ਗੁਰੂ ਅਕਾਲ ਦੇ ਬਰਾਬਰ ਹੈ, ਗੁਰ ਪਰਮੇਸ਼ਰ ਏਕੋ ਜਾਨ। ਅਸੀਂ ਗੁਰੂ ਮਹਾਰਾਜ ਅਤੇ ਵਾਹਿਗੁਰੂ ਜੀ ਨਾਲ ਅਸੀਂ ਇਹਨਾਂ ਵਿੱਚ ਕੋਈ ਫਰਕ ਨਹੀਂ ਮਹਿਸੂਸ ਕਰਨਾ, ਇੱਕੋ ਹੀ ਹਨ। ਸੋ ਅਸੀਂ ਵਡਿਆਈ ਅਤੇ ਸਿਮਰਨ ਚਿੰਤਨ, ਵੀ ਸ਼ੁਡ ਰਿਮੈਂਬਰ ਗੁਰੂ ਮਹਾਰਾਜ, ਵਾਹਿਗੁਰੂ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਓਨਲੀ। ਕਿਉਂਕਿ ਦੁਨੀਆ ਦੀ ਵਡਿਆਈ ਅਤੇ ਨਿੰਦਿਆ ਕਰਕੇ ਸਾਨੂੰ ਕੁਛ ਪ੍ਰਾਪਤ ਨਹੀਂ ਹੋਣਾ, ਕੁਛ ਚੰਗਾ ਲਾਭ ਨਹੀਂ ਪ੍ਰਾਪਤ ਹੋਣਾ, ਕੇਵਲ ਨੁਕਸਾਨ ਹੋਵੇਗਾ। ਯੂ ਓਨਲੀ ਗੈਟ ਟਰਨਡ ਅਵੇ ਫਰੋਮ ਦ ਗੁਰੂ ਐਂਡ ਯੋਰ ਲਾਈਫ ਵਿਲ ਬੀ ਫੁੱਲ ਆਫ ਸੋਰੋ। ਆਲਸੋ ਗੁਰੂ ਮਹਾਰਾਜ ਮੈਂਸ਼ਨਸ ਦ ਸੰਗਤ ਆਫ ਗੁਰਮੁਖਸ, ਦ ਸੰਗਤ ਆਫ ਮਹਾਂਪੁਰਖਸ, ਦ ਸੰਗਤ ਆਫ ਦ ਸਾਤ ਸੰਗਤ, ਸਤ ਸੰਗਤ। ਗੁਰੂ ਮਹਾਰਾਜ ਕਹਿੰਦੇ ਹਨ ਜਦੋਂ ਅਸੀਂ ਉਸ ਗੁਰਮੁਖਾਂ ਦੀ ਸੰਗਤ ਕਰੂੰਗੇ ਜੋ ਨਾਮ ਨਾਲ ਰੰਗੇ ਹੋਏ ਹਨ, ਜੋ ਉਹਨਾਂ ਦੇ ਗੁਣ ਹਨ ਸਾਡੇ 'ਤੇ ਰੰਗ ਚੜ੍ਹੇਗਾ। ਸੋ ਦੋਜ਼ ਗੁਰਮੁਖਸ, ਦੋਜ਼ ਦੈਟ ਡੂ ਲਾਰ ਆਫ ਨਾਮ ਸਿਮਰਨ, ਸੇਵਾ, ਬਾਣੀ, ਇਫ ਯੂ ਡੂ ਸੰਗਤ ਆਫ ਦੈਮ, ਇਫ ਯੂ ਹੈਂਗ ਆਊਟ ਵਿਦ ਦੈਮ, ਦੇਅਰ ਗੁੱਡ ਕੁਆਲਿਟੀਜ਼ will not only rub off on you, they will be multiplied to you. You will gain those good qualities. And those good qualities will replace your bad qualities. So, chinge gun, shubh gun aap ji praapt karunge, gurmukhan di, mahapurkhan di sangat de naal. Te jo sade maade khyal, maade gun han, Guru Maharaj unhan da naas karnge. So, ye bahut zaruri hai, Guru Maharaj ji ne Sri Guru Granth Sahib ji vich bahut wari ਸਾਨੂੰ ਦੱਸਿਆ ਹੈ ਉਸ ਗੁਰਮੁਖ ਰੂਹਾਂ ਜੋ ਨਾਮ ਵਿੱਚ ਰੰਗੀਆਂ ਹਨ ਉਹਨਾਂ ਦੀ ਸੰਗਤ ਕਰਨੀ। ਦਿਸ ਇਜ਼ ਵਨ ਆਫ ਦ ਸਿੰਪਲ ਰੂਲਸ ਇਨ ਕਲਯੁੱਗ, ਇਨ ਦਿਸ ਡਾਰਕ ਟਾਈਮ। ਜਿਹਨਾਂ ਦੀ ਸੰਗਤ ਤੁਸੀਂ ਕਰੋਗੇ ਉਹਨਾਂ ਦਾ ਰੰਗ ਚੜ੍ਹਨਾ, ਜੈਸੀ ਸੰਗਤ ਤੈਸੀ ਰੰਗਤ। ਜਸਟ ਲਾਈਕ ਯੂਰ ਪੇਰੈਂਟਸ ਆਰ ਆਲਵੇਜ਼ ਟੈਲਿੰਗ ਯੂ ਵੈਨ ਯੂ ਐਟ ਸਕੂਲ, ਹੈਂਗ ਆਊਟ ਵਿਦ ਦ ਗੁੱਡ ਕਰਾਊਡ, ਡੋਂਟ ਹੈਂਗ ਆਊਟ ਵਿਦ ਅ ਬੈਡ ਕਰਾਊਡ, ਬਿਕਾਜ਼ ਨੋ ਮੈਟਰ ਹਾਊ ਸਟਰੋਂਗ ਯੂ ਆਰ, ਵੀ ਆਰ ਜਸਟ ਵੀ ਆਰ ਵੈਰੀ ਅਲੋਨ ਇਨ ਦਿਸ ਵਰਲਡ। ਓਨਲੀ ਗੁਰੂ ਮਹਾਰਾਜ ਜੀ ਪ੍ਰੋਟੈਕਸ਼ਨ ਕੈਨ ਹੈਲਪ ਅਸ, ਬਟ ਗੁਰੂ ਮਹਾਰਾਜ ਜੀ ਪ੍ਰੋਟੈਕਸ਼ਨ ਵਿਲ ਹੈਲਪ ਅਸ ਇਫ ਵੀ ਫੋਲੋ ਗੁਰੂ ਮਹਾਰਾਜ ਜੀ ਹੁਕਮ।
ਐਂਡ ਗੁਰੂ ਮਹਾਰਾਜ ਕਹਿੰਦੇ ਹਨ ਜੋ ਮਾੜੇ ਖਿਆਲ ਹਨ ਲੋਕਾਂ ਦੇ, ਜੋ ਗਲਤ ਖਿਆਲ, ਜੋ ਗਲਤ ਕੰਮ ਕਰਦੇ ਹਨ ਲੋਕ, ਉਹਨਾਂ ਦੀ ਸੰਗਤ ਨਹੀਂ ਕਰਨੀ ਚਾਹੀਦੀ, ਉਹ ਕੁਸੰਗਤ ਹੈ। ਇਟ ਟੇਕਸ ਯੂ ਅਵੇ ਫਰੋਮ ਦਾ ਗੁਰੂ। ਕਿਉਂਕਿ ਜੋ ਅਸੀਂ ਅਰਦਾਸ ਕਰਦੇ ਹਾਂ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਆਪ ਜੀ ਕਿਰਪਾ ਕਰੋ, ਸਾਨੂੰ ਉਹ ਰਸਤਿਆਂ 'ਤੇ ਚਲਾਓ ਜਿਨ੍ਹਾਂ ਤੋਂ ਆਪ ਜੀ ਦੇ ਨਾਲ ਨੇੜੇ ਹੋ ਸਕੀਏ, ਅਤੇ ਉਹ ਰਸਤਿਆਂ ਤੋਂ ਬਚਾਓ ਸਾਨੂੰ ਗੁਰੂ ਮਹਾਰਾਜ ਜਿਨ੍ਹਾਂ ਤੋਂ ਅਸੀਂ ਆਪ ਜੀ ਤੋਂ ਦੂਰ ਹੋ ਜਾਈਏ। ਆਪ ਜੀ ਕਿਰਪਾ ਕਰੋ। ਐਂਡ ਰਿਮੈਂਬਰ ਯੂਰ ਮੇਨ ਪਰਪਸ ਇਨ ਲਾਈਫ। ਦ ਮੇਨ ਪਰਪਸ ਇਨ ਯੂਰ ਜਨਮ ਇਜ਼ ਪਰਮਾਤਮਾ ਨਾਲ ਮਿਲਾਪ ਕਰਨਾ, ਇਜ਼ ਟੂ ਰੀਯੂਨਾਈਟ ਵਿਦ ਵਾਹਿਗੁਰੂ। The word reunite has been mentioned, and not just unite. Dwara milap karna. Kyunki gurbani sanu kehndi hai ki assi parmatma ton aaye haan. Bhagat Ravidas ji kehnde han, bahut janm bichhde the maado, eho janm tumhare lekhe, keh Ravidas aas lag jeeva, chir peo darshan dekhe. Chir ho gaya. Chir ho gaya matlab hai pehla darshan kite si. So see, Guru Maharaj, we're part of Guru Maharaj, but we need to reunite with Guru Maharaj. Chir ho gaya, bahut chir ho gaya. Hau aaya duro chal ke, main takki to sarnaye jiyo, mera sarakhi chit mein mera sabbo dukh gwaaye jiyo. So our purpose is to meet Vaheguru Ji. This is the purpose here. And this parda, this curtain between us and Vaheguru Ji, this curtain is hankar, is panch chor. So imagine you're on one side, tusi ek passe ha, je ek parda hai sade vich te satguru ji de vich, sade ek parda hai sade raste de vich. This hankar, this ego, you have to let go. And how is that possible? Aap assi Sri Guru Granth Sahib ji agge balhar jaiye. Surrender yourself before the Guru. We talked about this yesterday as well too. Surrender yourself. Say, Guru Maharaj, I have no bal, I have no strength. And aap ji kirpa karo. So Guru Maharaj also explains to us, only Naam will go with you in this world, after this world. So no, you know your bank account, it doesn't go with you. All the nice kapde and the chijan that you have at home, all the iPods you have, it doesn't go with you. Only Naam Simran, your true account of Naam Simran, ohi naal sadde janda hai maut to baad. ਸੋ ਇੱਕ ਛੋਟੀ ਸਾਖੀ ਦਾਸ ਸਾਂਝੀ ਕਰੇਗਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਵੇਲੇ ਇੱਕ ਅਮੀਰ ਬੰਦਾ ਸੀ, ਦੇ ਵਾਜ਼ ਅ ਰਿਚ ਪਰਸਨ ਡਿਊਰਿੰਗ ਦ ਟਾਈਮ ਆਫ ਦ ਫਰਸਟ ਗੁਰੂ ਨਾਨਕ ਦੇਵ ਜੀ। ਉਸ ਬੰਦੇ ਦਾ ਨਾਂ ਸੀ ਦੁਨੀ ਚੰਦ। ਹੀ ਹੈਡ ਮੈਨੀ ਮੈਨੀ ਪੈਲਸਿਸ ਐਂਡ ਮੈਨੀ ਬਿਜ਼ਨਸਿਸ, ਬਹੁਤ ਮਾਇਆ ਇਕੱਠੀ ਕੀਤੀ ਸੀ। ਐਂਡ ਹੀ ਯੂਜ਼ ਟੂ ਕਾਊਂਟ ਆਲ ਆਫ ਹਿਸ ਮਨੀ ਆਲ ਦ ਟਾਈਮ, ਹੀ ਵੁੱਡ ਆਲਵੇਜ਼ ਬੀ ਓਬਸੈਸਡ ਵਿਦ ਹਿਸ ਮਨੀ। ਅਤੇ ਉਹਨੂੰ ਪਤਾ ਲੱਗਾ ਦੁਨੀ ਚੰਦ ਨੂੰ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਉਸਦੇ ਨਗਰ ਵਿੱਚ ਆ ਰਹੇ ਹਨ। ਗੁਰੂ ਮਹਾਰਾਜ ਇਜ਼ ਕਮਿੰਗ ਟੂ ਹਿਸ ਟਾਊਨ। ਸੋ ਹੀ ਨੈਵਰ ਮੈਟ, ਹੀ ਹੈਡ ਨੈਵਰ ਹੈਡ ਦਰਸ਼ਨ ਆਫ ਗੁਰੂ ਮਹਾਰਾਜ, ਪਰ ਸੁਣਿਆ ਸੀ ਗੁਰੂ ਮਹਾਰਾਜ ਬਹੁਤ ਵੱਡੇ ਹਨ। ਸੋ ਉਹਨੇ ਸੋਚਿਆ ਮਨ ਵਿੱਚ, ਮੈਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਾਂ ਅਤੇ ਮੈਂ ਉਹਨਾਂ ਨੂੰ ਕੁਛ ਦਊਂਗਾ, ਮੇਰੇ ਹੋਟਲ ਵਿੱਚ ਰਹਿਣਗੇ ਅਤੇ ਉਹਨਾਂ ਨੂੰ ਸੋਹਣੇ ਕੱਪੜੇ ਦਊਂਗਾ, ਫਿਰ ਗੁਰੂ ਮਹਾਰਾਜ ਖੁਸ਼ ਹੋਊਗੇ। ਸੋ ਜਦੋਂ ਗੁਰੂ ਮਹਾਰਾਜ ਜੀ ਦੇ ਦਰਸ਼ਨ ਕੀਤੇ, ਦੁਨੀ ਚੰਦ ਨੇ ਕਾਫੀ ਹੰਕਾਰੀ ਸੀ, ਉਹਨੇ ਕਿਹਾ ਫਿਰ ਗੁਰੂ ਮਹਾਰਾਜ ਜੀ ਨੂੰ, ਗੁਰੂ ਮਹਾਰਾਜ ਸਾਡੇ ਕੋਲ ਠਹਿਰੋ, ਬਹੁਤ ਕਮਰੇ ਹੈ ਸਾਡੇ ਪਾਸ, ਸਾਨੂੰ ਕੱਪੜੇ ਚਾਹੀਦੇ ਹਨ, ਜੋ ਵੀ ਚਾਹੀਦਾ ਹੈ, ਕੋਈ ਪਦਾਰਥ ਚਾਹੀਦਾ ਸਾਨੂੰ ਦੱਸੋ। ਅਤੇ ਗੁਰੂ ਮਹਾਰਾਜ ਜੀ ਨੇ ਕਿਹਾ ਸਾਨੂੰ ਲੋੜ ਨਹੀਂ, ਵੀ ਡੋਂਟ ਨੀਡ ਐਨੀਥਿੰਗ। ਦੁਨੀ ਚੰਦ ਹੈਰਾਨ ਹੋਇਆ, ਗੁਰੂ ਮਹਾਰਾਜ ਮੇਰੇ ਕੋਲ ਇੰਨੀ ਮਾਇਆ ਹੈ, ਜੋ ਵੀ ਆਪ ਜੀ ਨੂੰ ਚਾਹੀਦਾ ਹੈ ਤੁਸੀਂ ਦੱਸੋ, ਕੁਛ ਚੀਜ਼ ਦੱਸੋ, ਤੁਹਾਡੇ ਵਾਸਤੇ ਕੁਛ ਕਰੀਏ। ਗੁਰੂ ਮਹਾਰਾਜ ਸਰ, ਸਾਨੂੰ ਕੋਈ ਲੋੜ ਨਹੀਂ ਸਾਨੂੰ। ਜਦੋਂ ਬਹੁਤ ਦੁਆਰਾ ਬੇਨਤੀਆਂ ਕਰੀ ਗਿਆ ਦੁਨੀ ਚੰਦ, ਪਲੀਜ਼ ਗੁਰੂ ਮਹਾਰਾਜ, ਲੈਟ ਮੀ ਗਿਵ ਯੂ ਸਮਥਿੰਗ, ਕੈਨ ਆਈ ਡੂ ਸਮਥਿੰਗ ਫੋਰ ਯੂ, ਗੁਰੂ ਮਹਾਰਾਜ ਮੈਂ ਤੁਹਾਡੇ ਵਾਸਤੇ ਕੁਛ ਕਰ ਸਕਦਾ ਹਾਂ। ਜਦੋਂ ਦੁਆਰਾ ਕਹੀ ਗਿਆ, ਫਿਰ ਗੁਰੂ ਮਹਾਰਾਜ ਜੀ ਨੇ ਬਚਨ ਕੀਤਾ, ਦੁਨੀ ਚੰਦ ਆਪਣਾ ਹੱਥ ਕੱਢੀ, ਠੀਕ ਆ ਯੂਰ ਹੈਂਡ, ਐਂਡ ਗੁਰੂ ਮਹਾਰਾਜ ਨੇ ਇੱਕ ਸੂਈ ਦੇ ਦਿੱਤੀ ਉਹਨੂੰ, ਨੀਡਲ ਉਹਦੇ ਹੱਥ 'ਤੇ ਰੱਖ ਦਿੱਤੀ। ਐਂਡ ਸਰ, ਦੁਨੀ ਚੰਦ ਇੱਕ ਕੰਮ ਕਰੀ, ਜਦੋਂ ਤੇਰੀ ਮੌਤ ਹੋ ਗਈ, ਵਨ ਯੂ ਪਾਸ ਅਵੇ ਫਰੋਮ ਦਿਸ ਵਰਲਡ, ਇਹ ਸੂਈ ਮੈਨੂੰ ਦੁਬਾਰਾ ਦੇ ਦੇਈ, ਗਿਵ ਇਟ ਬੈਕ ਟੂ ਮੀ। ਐਂਡ ਹੀ ਲੁਕਡ ਪਜ਼ਲਡ, ਕਨਫਿਊਜ਼ਡ, ਹੀ ਸੇ, ਗੁਰੂ ਮਹਾਰਾਜ ਇਹ ਤਾਂ ਫਿਰ ਇਹ ਹੋ ਨਹੀਂ ਸਕਦਾ, ਜਦੋਂ ਮੈਂ ਚੜ੍ਹਾਈ ਕਰ ਗਿਆ ਮੈਂ ਇਸ ਸਰੀਰ ਵਿੱਚ ਨਹੀਂ ਹੋਊਂਗਾ, ਇਸ ਸੰਸਾਰ ਵਿੱਚ ਨਹੀਂ ਹੋਊਂਗਾ, ਮੈਂ ਤੁਹਾਨੂੰ ਸੂਈ ਕਿਵੇਂ ਵਾਪਸ ਦੇ ਸਕਦਾ ਹਾਂ।
ਅਤੇ ਗੁਰੂ ਮਹਾਰਾਜ ਮੁਸਕਰਾਏ, ਗੁਰੂ ਮਹਾਰਾਜ ਸਮਾਇਲਡ ਐਂਡ ਸੈਡ, ਜੇ ਸੋਈ ਨਹੀਂ ਸਾਨੂੰ ਵਾਪਸ ਦੇ ਸਕਦਾ, ਇੰਨੀ ਮਾਇਆ ਇਕੱਠੀ ਕਰੀ ਜਾਂਦਾ, ਰੋਜ਼ ਗਿਣਤੀ ਕਰਦਾ, ਤੈਨੂੰ ਮੋਹ ਇੰਨਾ ਆਇਆ ਇਸ ਮਾਇਆ ਦੇ ਨਾਲ, ਕਿਉਂ ਕਰਦਾ ਇੰਨਾ? ਇਹ ਵੰਡ ਦੇ, ਗਰੀਬ ਲੋਕਾਂ ਨੂੰ ਦਿਓ, ਉਹਨਾਂ ਦੀ ਮਦਦ ਕਰੋ। ਸੋ ਦੁਨੀ ਚੰਦ ਚੇਂਜ ਹਿਜ਼ ਲਾਈਫ, ਹੀ ਸਟਾਰਟਡ ਗਿਵਿੰਗ ਹਿਜ਼ ਫੋਰਚਨ ਟੂ ਦੋਜ਼ ਪੀਪਲ ਦੈਟ ਨੀਡਿਡ ਇਟ, ਦ ਨੀਡੀ ਪੀਪਲ, ਐਂਡ ਹੀ ਬਿਕੇਮ ਕੰਟੈਂਟ। So remember, we're not saying don't get a job and don't do kirt kamai. Kirt kamai karni bahut zaruri hai, par khalsa da jeevan santokh jeevan wala hunda hai. We're content, we're not greedy. Khalsa jeevan is not about becoming a millionaire and that's going to make you very, very happy. Only Guru Maharaj Sangat, becoming a khalsa, sant sapai, jiyo nirmal, barho nirmal, that will make you happy in this world. So only Naam Simran goes with you. So ਜਦੋਂ ਅਸੀਂ ਚੜ੍ਹਾਈ ਕਰੂੰਗੇ ਸਾਧ ਸੰਗਤ ਜੀ, ਸਾਡਾ ਬੈਂਕ ਅਕਾਊਂਟ ਇੱਥੇ ਰਹਿ ਜਾਣਾ, ਸਿਰਫ ਨਾਮ ਸਿਮਰਨ ਸਾਡੇ ਨਾਲ ਜਾਵੇਗਾ। ਇਹੋ ਤਨ ਅਖੁੱਟ, ਨਨ ਖੁੱਟਿਆ ਨਾ ਜਾਏ। ਦੈਟ ਟ੍ਰੈਜ਼ਰ, ਦੈਟ ਅਕਾਊਂਟ ਆਫ ਨਾਮ ਸਿਮਰਨ, ਇਟ ਕੈਂਟ ਬੀ ਟੇਕਨ ਅਵੇ ਫਰੋਮ ਯੂ। ਸੋ ਦੈਟ ਇਜ਼ ਵਟ ਗੋਜ਼ ਵਿਦ ਯੂ। ਐਂਡ ਦੈਨ ਇਨ ਦਿਸ ਹੁਕਮਨਾਮਾ ਦਾ ਗੁਰੂ ਮਹਾਰਾਜ ਬਲੈਸਡ ਅਸ, ਗੁਰੂ ਅਮਰਦਾਸ ਜੀ ਮਹਾਰਾਜ ਅੰਮ੍ਰਿਤ ਵੇਲਾ, they conclude by saying that sirf satguru sri guru granth sahib ji, the true guru, can provide you with shelter, can provide you with rakhya. There is no one, there is no other vyakti, there is no other power in this world that can substitute the guru. There is no one other than the guru. So for us as sadhsangat ji, our survival in this world and the afterworld is only possible by having the Sangat of the great Guru. And by doing those things in our life that makes the Guru happy. So Sadh Sangat Ji, asi koshish karni apne jeevan vich Guru Maharaj di khushi leni hai. Har dargah Guru Sikh pe nahi hai, jinna mera Satgur tutha. Those are praised, those are honored in the afterlife, because they have made the Guru happy. So Guru is our parent. Guru is our best friend. Guru is our mata pita. So we do those things that make Guru Maharaj happy. And when we struggle, jadon mushkil aave saath sangat ji, sade ko ek bahut vadda sanu Guru Maharaj ji ne sanu shastar ditta hai, oh hai ardaas. Ardaas binti kariye, Guru Maharaj, mere vich koi shakti nahi, main gareeb haan. I am poor, not with money, but I am poor of quality, I have nothing. Please bless me. Kirpa karo deen ke date, mera gun ab gun na bichar ho koi. Please bless me, don't look at my good or bad qualities, I'm just a humble servant. If you open yourself, we talked about this yesterday as well too, bhavna sadi eh bane, sada panda khulla hai Guru Sahib ji darbar vich, Guru Maharaj diyan bakhshishan Maharaj dinde han, fir assi ਆਹ ਅਸੀਂ ਪ੍ਰਾਪਤ ਕਰਕੇ ਜਮ੍ਹਾਂ ਕਰਨੀ ਆ, ਅਸੀਂ ਜੀਵਨ ਵਿੱਚ ਅਮਲ ਕਰਨਾ ਹੈ ਗੁਰੂ ਮਹਾਰਾਜ ਜੀ ਦੀ ਸਿੱਖਿਆ ਨੂੰ। ਸੋ ਸਾਧ ਸੰਗਤ ਜੀ, ਦਿਸ ਵਾਜ਼ ਅ ਹੰਬਲ ਅਟੈਂਪਟ ਟੂ ਕਵਰ ਸਮ ਆਫ ਦ ਹਾਈਲਾਈਟਸ, ਸਮ ਆਫ ਦ ਕੋਨਸੈਪਟਸ ਫਰੋਮ ਦ ਅੰਮ੍ਰਿਤ ਵੇਲੇ ਹੁਕਮਨਾਮਾ। ਇਹ ਇੱਕ ਨਿਮਾਣੀ ਕੋਸ਼ਿਸ਼ ਸੀ, ਕੁਛ ਸਿਧਾਂਤ ਜੋ ਗੁਰੂ ਮਹਾਰਾਜ ਜੀ ਨੇ ਅੰਮ੍ਰਿਤ ਵੇਲੇ ਹੁਕਮਨਾਮੇ ਵਿੱਚ ਸਾਨੂੰ ਬਖਸ਼ੇ ਸਨ, ਉਹਨਾਂ ਬਾਰੇ ਕੁਛ ਮਿੰਟ ਵਿਚਾਰ ਕੀਤੇ ਗਏ। ਦਾਸ ਤੋਂ ਬੇਅੰਤ ਭੁੱਲਾਂ ਗਲਤੀਆਂ ਹੋਈਆਂ ਹਨ, ਆਈ ਮੇਡ ਮੈਨੀ ਮੈਨੀ ਮਿਸਟੇਕਸ, ਆਪ ਜੀ ਖਿਮਾ ਕਰਿਓ। ਹੁਣ ਸਾਧ ਸੰਗਤ ਜੀ ਗੁਰਮੁਖ ਅਗਲਾ ਪ੍ਰੋਗਰਾਮ ਸਾਨੂੰ ਦੱਸੂਗੇ, ਪੁੰਨੋ ਚੱਕਾਂ ਦੀ ਖਿਮਾ, ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।